मुसलमान निकलते कोई नहीं सन। हाँ जी अखे साडियां जड़ां ने। हाँ जी ते फिर लड़ाई बड़ी होंदी रहियां ने कि तलाम जिसले होए ने ना फिर पांच चार पिंड चले ने मुसलमाना ने। अच्छा मुसलमाना ने पांच चार पिंड चले इन्होंने पांच चार पिंड हिंदुआं दे साड़े पटियाले वाला सी ना। हाँ जी उस मुड़ तबाही लाई आ उस गया के गल मशीन जोड़ छड़ी आ ते फिर मुल्क बड़ा उड़ाया। गुलाम जेड़ा इधरों गया है ना। हाँ जी काले अंब। हाँ जी गए यहाँ से नाहनिये ने उत्ते रियासत नहीं चलन दिते इधरों फिर उठे कि गुलाम बेबाह होया छड़ के दुनिया मैं एक गुजरी सी उसके पुत्रों तलवार मारन लगा। कौन मारन लगा? सिख। अच्छा उस गुजरी खो के तलवार हाथ बढ़ गया उसको सिख को सिख मीरा लंबरदार सी। अच्छा मैं कलादार सी। अच्छा ते एक सहनवाज सी। ठीक है एक चांदा कह कर दे वो भी राजपूत सी। अच्छा नहीं साढ़े रातों रात निकल गया थोड़े रातों रात निकल उसे अपना करता दुनिया बढ़ दी सी ते बच्चे छट के नहीं नशे रुखा ने पत्थर खाधे ने फिर बाणिया के पानी नहीं लभे। अल्लाहु अकबर ते जदों राइफल पानी लियाउणा एक घंटा देंदे सन के अंब वाले शहर ऐसा कर पानिया खूह में जहर खटे। अच्छा खूह जहर छड़ दिता छड़ दिते। हाँ बिल्कुल उन्होंने फिर कुदरती कंप बड़ा लगा हुआ जिमें सूआ है ना। हाँ जी इंज खाला जा सी उत्थे फिर अल्लाह ने पानी दिया है जी कोई भी नहीं देखा रोते फिर लोगों ने डंगर चारे गुजारा किया साग खा के गुजारे किए कहें कि बंदा मरिया कि कोई नहीं बड़ी नहीं पढ़ा गिर मरिया बंदा जंदा कोई नहीं मरिया न्याया है वो सिखा ने क्या करनी सी सिखा ने तो बढ़ते सन सिख नहीं सर बढ़ते चूड़े बढ़ते सन चूड़े ही कुड़िया लगाए चीड़े ही साड़ी जनानिया लगाए भैनों नू धिया नू मुसलमान सगों जो राजपूत सन ना हिंदू वो कोई मदद करते सन गुलाम सरकों पर बंदे बोलने के कावा कुत्तिया नहीं खाते। अस्सलाम वालेकुम। अस्सलाम वालेकुम। वालेकुम सलाम। बाबा की हाल है? ठीक हो? ठीक हो। सेहत ठीक है? ठीक है जी। अच्छा सानू सब तो पहला अपना नाम दसो तुहाडा नाम की है? मोहम्मद शफी। मोहम्मद शफी ते तुहाडे वाले साहब दा की नाम सी? चिराग अली। चिराग अली। ते तुहाडे दादा जी दा? दादी जी दा नाम बलिंदा। बलिंदा ठीक हो गया। अच्छा अपना जिहड़ा इंडिया दे विच बाबा जी पिंड सी ओह किहड़ा सी? असली पिंड साडा बराला सी। बलाला बराला पिंड सी। अच्छा बाजार सानू लगदा सी शहर रायपुर राणी दा। राजपुर राणी दा? राजपुर रहे रायपुर राणी दा बोलदे। अच्छा जिला केड़ा सी? अंबाला। अंबाला तहसील? नारायणगढ़। नारायणगढ़। बाबा जी वो जो पिंड सी तुहाडा जो पिंड सी ओहदे नाल को पिंड केड़े केड़े लगदे हन नाल? पिंड पिंड लगदा सी ओहदे नाल लगदा सी एक मानटवरा। अच्छा एक इधर लगदा सी शाम टू। अच्छा शाम टू ना सी ओहदा अगे ओहदे ते दबका गई सी दबकोरी। अच्छा इधर माजरा सी। माजरा आहो ठीक है सड़क आउंदी सी नारायणगढ़ तो सीधी भूरे वाला लाहा पंजलासा। हाँ जी ते अगे आ जांदा सी फिर दूजे
ਠੀਕ ਹੋ ਗਿਆ ਸੰਜੇਸਰਾ ਕੋਟ ਬਿੱਲਾ ਕੋਟ ਬਿੱਲਾ ਠੀਕ ਹੋ ਗਿਆ ਅੱਗੇ ਸੁਣੀ ਠੀਕ ਹੈ ਆਪਣੇ ਪਿੰਡ ਦੇ ਵਿੱਚ ਕਿਹੜਾ ਲੰਬੜਦਾਰ ਸੀ ਲੰਬੜਦਾਰ ਸੀ ਉਹਦਾ ਨਾਂ ਸੀ ਨੀ ਲੰਬੜਦਾਰ ਅਲਾਦਾਦ ਅਲਾਦਾਦ ਰਾਜਪੂਤ ਅਤੇ ਪਿੰਡ ਦੇ ਵਿੱਚ ਉਹ ਹਿੰਦੂ ਸਿੱਖ ਵੀ ਰਹਿੰਦੇ ਸਨ ਨਹੀਂ ਸਾਡੇ ਪਿੰਡ ਸਿੱਖ ਕੋਈ ਨਹੀਂ ਸਨ ਅੱਛਾ ਰਾਜਪੂਤ ਸਨ ਬਸ ਰਾਜਪੂਤ ਸਨ ਅਤੇ ਆਪਣੀ ਬਰਾਦਰੀ ਕਿਹੜੀ ਹੈ ਸਿੱਖ ਮੰਨਦੇ ਅੱਛਾ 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 ਬਾਬਾ ਜੀ ਉਹ ਪਿੰਡ ਦੇ ਸਾਰੇ ਮੁਸਲਮਾਨ ਹੀ ਸਨ ਸਾਰੇ ਮੁਸਲਮਾਨ ਕਿੰਨੀਆਂ ਮਸਜਿਦਾਂ ਸਨ ਇੱਕੋ ਮਸਜਿਦ ਸੀ ਇੱਕੋ ਹੀ ਮਸਜਿਦ ਜੀ ਇੱਕੋ ਜਦੋਂ ਤੁਸੀਂ ਉੱਧਰੋਂ ਆਏ ਹੋ ਤੁਹਾਡੀ ਕਿੰਨੀ ਉਮਰ ਸੀ ਮੈਂ ਅੱਗੇ 15-16 ਸਾਲ ਸੀ ਅੱਛਾ 15-16 ਸਾਲ ਤੁਹਾਡੀ ਉਮਰ ਸੀ ਸਾਠ ਚਾੜ ਲਿਆ ਮੈਂ ਤਾਂ ਮੈਂ ਪੱਠੇ ਪੁੱਠੇ ਬਾਹਰ ਰੋ ਗਈ ਬਾਹਰ ਜਦੋਂ ਇਹ ਕੰਮ ਹੋਇਆ ਵੇ ਤੁਸੀਂ ਕੀ ਪੇ ਕਰਦੇ ਹੋ ਜਦੋਂ ਕੋਈ ਐਲਾਨ ਹੋਇਆ ਤੁਸੀਂ ਛੱਡ ਕੇ ਟੁਰੋ ਜੋ ਮੁਸਲਮਾਨ ਉੱਧਰ ਪਾਕਿਸਤਾਨ ਵੱਲ ਐਲਾਨ ਇਹੀ ਹੋਇਆ ਸੀ ਕਿ ਵੀ ਹਿੰਦੁਸਤਾਨ ਪਾਕਿਸਤਾਨ ਬਣ ਗਿਆ ਅੱਛਾ ਅਤੇ ਆ ਬਾਬੇ ਨੇ ਲਿਆ ਸੀ ਅਤੇ ਨਹਿਰੂ ਅਤੇ ਗਾਂਧੀ ਦਾ ਅੱਗੇ ਨਿਕਲਿਆ ਅੱਛਾ ਨਹਿਰੂ ਅਤੇ ਗਾਂਧੀ ਸਨ ਹਾਂਜੀ ਇਹਨਾਂ ਆਗਿਆ ਛੱਡ ਦਿਓ ਮੁਸਲਮਾਨੋਂ ਤੁਰ ਜਾਓ ਫਿਰ ਇਹਨਾਂ ਵਾਕਾ ਕੀਤਾ ਕੱਟਾ ਵਾਢੀ ਹੋਈ ਆ ਉੱਥੇ ਬੜੀ ਉਹ ਗੱਲ ਇਹ ਬਣੀ ਸੀ ਮੁਸਲਮਾਨ ਨਿਕਲਦੇ ਕੋਈ ਨਹੀਂ ਸਨ ਹਾਂਜੀ ਅਖੇ ਸਾਡੀਆਂ ਜੜ੍ਹਾਂ ਨੇ ਹਾਂਜੀ ਅਤੇ ਫਿਰ ਲੜਾਈ ਬੜੀ ਹੁੰਦੀ ਰਹੀਆਂ ਨੇ ਕਤਲਾਮ ਬੜੇ ਹੋਏ ਸਹੀ ਹੈ ਕਤਲਾਮ ਜਿਸਲੇ ਹੋਏ ਨੇ ਨਾ ਫਿਰ ਪੰਜ ਚਾਰ ਪਿੰਡ 'ਚ ਚੜੇ ਨੇ ਮੁਸਲਮਾਨਾਂ ਦੇ ਅੱਛਾ ਮੁਸਲਮਾਨਾਂ ਦੇ ਪੰਜ ਚਾਰ ਪਿੰਡ ਚੜੇ ਇਹਨਾਂ ਨੇ ਪੰਜ ਚਾਰ ਪਿੰਡ ਹਿੰਦੂਆਂ ਦੇ ਸਾੜੇ ਅੱਛਾ ਆਪ ਵੀ ਮਰਦ ਰਹੇ ਉਹ ਵੀ ਸੜ ਗਏ ਅਤੇ ਉਸ 'ਤੇ ਫਿਰ ਜਿਹੜਾ ਪਟਿਆਲੇ ਵਾਲਾ ਸੀ ਨਾ ਹਾਂਜੀ ਉਸ ਮੁੜ ਤਬਾਹੀ ਲਾਈ ਆ ਉਸ ਲਿਆ ਕੇ ਗੰਜ ਮਸ਼ੀਨ ਜੋੜ ਛੱਡੀ ਆ ਅਤੇ ਫਿਰ ਮੁਲਕ ਬੜਾ ਉਡਾਇਆ ਕਤਲੇਆਮ ਬੜੀ ਹੋਈ ਫਿਰ ਫਿਰ ਕਤਲਾਮ ਹੋਈ ਹੈ ਤਾਂ ਮੇਰੇ ਦਰ ਕੋ ਗਏ ਕਿ ਘਰ ਦਾ ਬਚੀ ਕੋਈ ਨਹੀਂ ਆਪਣੇ ਪਿੰਡ ਦੇ ਵਿੱਚ ਵੀ ਕਤਲੇਆਮ ਹੋਈ ਸੀ ਫਿਰ ਤੁਹਾਡਾ ਜਿਹੜਾ ਪਿੰਡ ਸੀ ਨਹੀਂ ਉਹਦੇ ਵਿੱਚ ਸਾਡਾ ਮਸਲੇ ਨਿਕਲ ਗਏ ਸਨ ਇੱਧਰ ਜਦੋਂ ਤੁਸੀਂ ਇੱਧਰ ਆਏ ਹੋ ਰਸਤੇ ਦੇ ਵਿੱਚ ਫਿਰ ਤੁਹਾਡੇ ਨਾਲ ਕੋਈ ਵਾਕਿਆ ਕੋਈ ਪੇਸ਼ ਆਇਆ ਨਹੀਂ ਸਾਡੇ ਕਿੰਨੀ ਆਇਆ ਫਿਰ ਕੁਕਲਾਮ ਜਿਹੜਾ ਇੱਧਰੋਂ ਗਿਆ ਹੈ ਨਾ ਹਾਂਜੀ ਕਾਲੇ ਅੰਬ ਹਾਂਜੀ ਗਏ ਆ ਅਤੇ ਨਾਹਣੀਆਂ ਨੇ ਉੱਤੇ ਰਿਆਸਤ ਨਹੀਂ ਚੜ੍ਹਨ ਦਿੱਤੇ ਇੱਧਰੋਂ ਫਿਰ ਉੱਥੇ ਕੁਕਲਾਮ ਬੇਬਾਹ ਹੋਇਆ ਸੜਕ 'ਤੇ ਦੁਨੀਆ ਤੁਸੀਂ ਵੇਖਿਆ ਸਾਰਾ ਮੰਜ਼ਰ ਮੰਜ਼ਰ ਵੇਖਿਆ ਹੈ ਉੱਥੇ ਫਿਰ ਇੱਕ ਸਾਡੇ ਟੱਪ ਟੱਪ 'ਤੇ ਗਿਆ 6 ਮੀਲ ਸਾਡੇ ਪਿੰਡ ਗੁੱਜਰ ਇੱਕ ਗੁੱਜਰੀ ਸੀ ਉਹਦੇ ਪੁੱਤਰ ਨੂੰ ਪਰਿਵਾਰ ਮਾਰਨ ਲੱਗਾ ਕੌਣ ਮਾਰਨ ਲੱਗਾ ਸਿੱਖ ਅੱਛਾ ਉਸ ਗੁੱਜਰੀ ਖੋ ਕੇ ਤਲਵਾਰ ਹੱਥ ਵੱਢਿਆ ਉਸ ਸਿੱਖ ਕੋਲੋਂ ਸਿੱਖ ਉਸ ਗੁੱਜਰੀ ਵੱਢਿਆ ਗੁੱਜਰੀ ਨੇ ਵੱਢ ਦਿੱਤਾ ਉਹਨੂੰ ਸਿੱਖ ਨੂੰ ਵੱਢ ਦਿੱਤਾ ਵੱਢ ਦਿੱਤਾ ਫਿਰ ਆਪਣੇ ਪੁੱਤ ਨੂੰ ਕਤਲਾਮ ਇਸ ਤਰ੍ਹਾਂ ਹੁੰਦੇ ਰਹੇ ਨੇ ਬਹੁਤ ਤੁਸੀਂ ਸਾਰੇ ਜੀ ਆ ਗਏ ਹੋ ਇੱਧਰ ਆਹੋ ਸਾਰੇ ਜੀ ਹੋ ਗਏ ਤਾਂ ਅਸੀਂ ਜਿਸ ਵੇਲੇ ਅੱਲਾ ਦੇ ਬੰਦਾ ਮੁੜ ਕੰਪਾ ਤੇ ਮਰਦੇ ਆਏ ਮੇਰੇ ਕੋਲ ਇੱਕ ਛੋਟਾ ਮਰਿਆ ਉੱਥੇ ਸ਼ਹੀਦ ਹੋਇਆ ਨਹੀਂ ਸ਼ਹੀਦ ਨਹੀਂ ਹੋਇਆ ਉਹ ਖਾਨੇ ਵਾਲ ਜਦੋਂ ਵਾਹੇ ਨਾ ਉਦੋਂ ਮਰਿਆ ਅੱਛਾ ਇੱਕ ਭੈਣ ਵੱਡੀ ਸੀ ਮੇਰੇ ਕੋਲ ਉਹ ਇੱਥੇ ਬਦਾਮੀ ਬਾਗ ਮਰੀ ਆ ਕੰਪੇ 'ਚ ਪਰ ਇੱਕ ਛੋਟਾ ਬੱਚਾ ਜਿਹੜਾ ਆਪਣੇ ਜਿਹੜਾ ਪਿੰਡ ਸੀ ਤੁਹਾਡਾ ਉੱਥੇ ਤੁਹਾਡੇ ਕਿਹੜੇ ਕਿਹੜੇ ਕੋਈ ਯਾਰ ਸੱਜਣ ਹੈ ਸਨ ਕੋਈ ਯਾਰ ਸੱਜਣ ਹੁਣ ਕਿਹੜਾ ਰਹਿ ਗਿਆ ਉੱਤੇ ਕੋਈ ਵੀ ਨਹੀਂ ਹੁਣ ਤੇ ਉਹ ਨਾਂ ਤਾਂ ਲਵੋ ਉਹਨਾਂ ਦਾ ਕੋਈ ਨਾਂ ਤਾਂ ਲਵੋ ਪਿੰਡ ਦਾ ਨਾ ਨਾਂ ਕੋਈ ਹੈ ਔਰ ਕੋਈ ਕਿਸੇ ਕਿਸੇ ਦਾ ਆਹੋ ਦੱਸੋ ਨਾ ਕੋਈ ਨਾਂ ਲਵੋ ਆਪਣੇ ਯਾਰਾਂ ਦਾ ਕਿਸੇ ਦਾ ਯਾਰ ਤਾਂ ਮੀਰਾ ਲੰਬੜਦਾਰ ਸੀ ਅੱਛਾ ਮੈਂ ਕਲਾਦਾਰ ਸੀ ਅੱਛਾ ਅਤੇ ਇੱਕ ਸਹਿਨਵਾਲ ਸੀ ਠੀਕ ਹੈ ਇੱਕ ਚਾਂਦਾ ਕਹੇ ਕਰਦੇ ਹਨ ਉਹ ਵੀ ਰਾਜਪੂਤ ਸੀ ਅੱਛਾ ਇਸ ਤਰ੍ਹਾਂ ਦੇ ਪਹਿਲੇ ਭੁੱਲ ਗਏ ਹੁਣ ਇੰਨੇ ਸਾਲ ਹੋ ਗਏ ਕੋਈ ਐਡਾ
ਉੱਥੇ ਕੋਈ ਜਦੋਂ ਤੁਸੀਂ ਪਿੰਡੋਂ ਆਪਣੇ ਨਿਕਲੇ ਹੋ ਕੋਈ ਹਮਲਾ ਤੇ ਨਹੀਂ ਕੀਤਾ ਸਿੱਖਾਂ ਨੂੰ ਅਨਵਾਨ ਕੇ ਤੁਹਾਡੇ ਪਿੰਡ ਦੇ ਵਿੱਚ ਨਹੀਂ ਸਾਡੇ ਰਾਤੋਂ ਰਾਤ ਨਿਕਲ ਗਏ ਤੁਹਾਡੇ ਰਾਤੋਂ ਰਾਤ ਨਿਕਲ ਗਏ ਤੇ ਆਪਣਾ ਪਿੰਡ ਛੱਡਣ ਤੇ ਦਿਲ ਕਰ ਆਇਆ ਫਿਰ ਉਸ ਟਾਈਮ ਉਸ ਵੇਲੇ ਆਪਣਾ ਕਰਦਾ ਦੁਨੀਆ ਵੱਧਦੀ ਸੀ ਤੇ ਬੱਚੇ ਛੱਟ ਕੇ ਨਹੀਂ ਨਸੇ ਰੁੱਖਾਂ ਦੇ ਪੱਤਰ ਖਾਧੇ ਨੇ ਫਿਰ ਬਾਣੀਆਂ ਦੇ ਪਾਣੀ ਨਹੀਂ ਲੱਭੇ ਅੱਲਾਹੁ ਅਕਬਰ ਤੇ ਫਿਰ ਸਿੱਖਾਂ ਨੇ ਇੱਥੇ ਅੰਬ ਵਾਲਾ ਕੰਪ ਲੱਗਾ ਇਕੱਠਾ ਹੋਇਆ ਜਿਸ ਵੇਲੇ ਅੱਛਾ ਗੋਰਖੇ ਹੋਰ ਖੋਜ ਕੋਈ ਨਹੀਂ ਸੀ ਆ ਗੋਰਖੇ ਸਾਨੂੰ ਇੱਕੋ ਇੱਕੋ ਜਿਹੇ ਰੰਗ ਦੇ ਤੇ ਇੱਕੋ ਕੱਦ ਦੇ ਉਹਨਾਂ ਨਾਭ ਫਿਰ ਪਹਿਰਾ ਰੱਖਿਆ ਤੇ ਜਦੋਂ ਰਾਈਫਲ ਪਾਣੀ ਲਿਆਉਣਾ ਇੱਕ ਘੰਟਾ ਦਿੰਦੇ ਸਨ ਕਿ ਅੰਬ ਵਾਲੇ ਸ਼ਹਿਰ ਵਿੱਚ ਵੜਨ ਦਾ ਲੈ ਆਓ ਪਾਣੀ ਕੋਈ ਨਾ ਲੱਭਿਆ ਗੰਦ ਤੇ ਪਏ ਆ ਫਿਰ ਅੱਲਾ ਨੇ ਐਸਾ ਕਰਿਆ ਪਾਣੀਆਂ ਖੂਹਾਂ ਮਾ ਜ਼ਹਿਰ ਖੱਟੇ ਉਹਨੇ ਅੱਛਾ ਖੂਹਾਂ 'ਚ ਜ਼ਹਿਰ ਛੱਡ ਦਿੱਤਾ ਛੱਡ ਦਿੱਤੇ ਹਾਂ ਬਿਲਕੁਲ ਅੱਲਾ ਨੇ ਫਿਰ ਕੁਦਰਤੀ ਕੰਪ ਬੜਾ ਲੱਗਾ ਹੋਇਆ ਜਿਵੇਂ ਆ ਸੂਹਾ ਹੈ ਨਾ ਹਾਂਜੀ ਇੰਝ ਖਾਲਾ ਜਾ ਸੀ ਉੱਥੇ ਫਿਰ ਅੱਲਾ ਨੇ ਪਾਣੀ ਦਿਆ ਜਿਵੇਂ ਪੰਪ ਕੱਢਦਾ ਹੈ ਕੁਦਰਤੀ ਪਾਣੀ ਫੁੱਟਿਆ ਵਾਹ ਬੜੀ ਗੱਲ ਹੈ ਹਾਂ ਐਂ ਪਾਣੀ ਜਿਵੇਂ ਪੰਪ ਕੱਢਦਾ ਹੈ ਨਾ ਉੱਥੇ ਫਿਰ ਦੁਨੀਆ ਕੋਈ ਨਾ ਟੋਤੀ ਉਹ ਸਾਲ ਕੋ ਬੜੀ ਤੋਬਾ ਤੇ ਉੱਥੋਂ ਕਿੰਨੇ ਦਿਨਾਂ 'ਚ ਇੱਥੇ ਪਹੁੰਚੇ ਹੋ ਤੁਸੀਂ ਪਾਕਿਸਤਾਨ ਹਾਂਜੀ ਅਸੀਂ ਤਾਂ ਗੱਡੀ 'ਚ ਆਏ ਸਨ ਪਾ ਕੇ ਇੱਥੇ ਲਾਹੌਰ ਉਤਰ ਗਏ ਵਾਹਗਾ ਬਾਰਡਰ ਦੇ ਹਾਂ ਠੀਕ ਹੈ ਤੇ ਇੱਥੇ ਆਣ ਕੇ ਕੀ ਹਾਲਾਤ ਵਾ ਗਿਆ ਤੇ ਤੁਸੀਂ ਵੇਖਿਆ ਫਿਰ ਕੋਈ ਵੀ ਨਹੀਂ ਦੇਖਿਆ ਰੋਂਦੇ ਫਿਰੇ ਲੋਕਾਂ ਦੇ ਡੰਗਰ ਚਾਰੇ ਗੁਜ਼ਾਰਾ ਕੀਤਾ ਸਾਗ ਖਾ ਕੇ ਗੁਜ਼ਾਰੇ ਕੀਤੇ ਆ ਇੱਥੇ ਆਉਂਦੇ ਹੁੰਦੇ ਕਿ ਵੀ ਕਹਿੰਦੇ ਹਨ ਕਿ ਵੀ ਬੰਦਾ ਮਰਿਆ ਕਿ ਕੋਈ ਨਹੀਂ ਬਈ ਨਹੀਂ ਪਹਿਲਾਂ ਗੀਰ ਮਰਿਆ ਬੰਦਾ ਸ਼ੰਦਾ ਕੋਈ ਨਹੀਂ ਮਰਿਆ ਪਿੰਡ ਆਪਣਾ ਯਾਦ ਆਉਂਦਾ ਜੇ ਪਿੰਡ ਤੋਂ ਯਾਦ ਆਵੀ ਆ ਫਿਰ ਹੁਣ ਇੰਨੇ ਸਾਲ ਗੁਜ਼ਰ ਗਏ ਇੱਥੋਂ ਦੇ ਜਿਹੜੇ ਪੈਦਾ ਹੋਏ ਉਹ ਗੁਜ਼ਰ ਗਏ ਅੱਜ ਤੁਸੀਂ ਆਪਣੇ ਪਿੰਡ ਜਾਓ ਇੰਡੀਆ ਤੇ ਆਪਣਾ ਘਰ ਬੂਹਾ ਪਛਾਣ ਲਓਗੇ ਕਿ ਭਾਈ ਇਹ ਸਾਡੀ ਜਗ੍ਹਾ ਇੱਥੇ ਹੁੰਦੀ ਸੀ ਨਹੀਂ ਪਛਾਣੀ ਜਾਏਗੀ ਕਦੀ ਇਕੱਲਿਆਂ ਬੈਠਿਆ ਫਿਰ ਉਹ ਗੱਲਾਂ ਯਾਦ ਆਉਂਦੀਆਂ ਨੇ ਆਹੋ ਨਾ ਬਥੇਰੀ ਬਾਦਸ਼ਾਹੀ ਸੀ ਹਾਂਜੀ ਆਪਣਾ ਕੋਈ ਜ਼ਮੀਨ ਸ਼ਮੀਨ ਵੀ ਹੈ ਸੀ ਉੱਥੇ ਨਹੀਂ ਜ਼ਮੀਨ ਸ਼ਮੀਨ ਕੋਈ ਨਹੀਂ ਸੀ ਜੀ ਨਾ ਸੀ ਉਹਨੇ ਥੋੜ੍ਹੀ ਜੀ ਪਵਾਈ ਉਹ ਵੀ ਕੋਈ ਨਹੀਂ ਜਿੰਨੀ ਭਾਈਆਂ ਬੰਦ ਹੋ ਗਈ ਸੀ ਉਹ ਇਸ ਤਰੀ ਕਿਸੇ ਨੂੰ ਕਬੀਲਾ ਸਾਡਾ ਉੱਥੇ ਬੈਠਿਆ ਨਾ ਮੀਆਂ ਵਾਲੀ ਵੀ ਅੱਛਾ ਉਹ ਵੀ ਸਨ ਆਦੀ ਇੱਕ ਦੂਜੇ ਫਿਰ ਆਦੀ ਸਨ ਨਿਕਲਾਂ ਫਿਰ ਹੋਰ ਕੋਈ ਕੋ ਉੱਥੇ ਕੋਈ ਵਾਕਿਆ ਦਰਪੇਸ਼ ਆਇਆ ਹੋਵੇ ਤੁਹਾਨੂੰ ਉੱਥੇ ਜਦੋਂ ਤੁਸੀਂ ਆਏ ਰਾਹ 'ਚ ਕਿਸੇ ਸਿੱਖ ਹਿੰਦੂ ਨੇ ਤੁਹਾਡੀ ਮਦਦ ਕੋਈ ਨਹੀਂ ਕੀਤੀ ਕਿਸੇ ਕਿਸਮ ਦੀ ਵੀ ਨਾ ਨਾ ਸਿੱਖ ਦੇ ਉਹ ਸਿੱਖਾਂ ਨੇ ਕਿਆ ਕਰਨੀ ਸੀ ਸਿੱਖਾਂ ਨੇ ਤਾਂ ਵੱਢਦੇ ਸਨ ਸਿੱਖ ਨਹੀਂ ਸਨ ਵੱਢਦੇ ਚੂੜੇ ਵੱਢਦੇ ਸਨ ਚੂੜੇ ਕੁੜੀਆਂ ਲਗਾਏ ਚੀੜੇ ਸਾਡੀਆਂ ਜਨਾਨੀਆਂ ਲਗਾਏ ਭੈਣਾਂ ਨੂੰ ਧੀਆਂ ਨੂੰ ਮੁਸਲਮਾਨ ਸਗੋਂ ਜਿਹੜੇ ਰਾਜਪੂਤ ਸਨ ਨਾ ਹਿੰਦੂ ਉਹ ਕੋਈ ਮਦਦ ਕਰਦੇ ਸਨ ਹੋਰ ਕੋਈ ਨਹੀਂ ਸਨ ਕਰਦਾ ਚੂੜੇ ਦਾ ਕੁੜੀਆਂ ਇੱਕ ਇੱਕ ਘਰ ਦਾ ਵੀਹ ਮਾਰ ਛੱਡਿਆ ਚੌਦਾਂ ਜਾਂਦਾ ਫਲਾਣਾ ਆ ਜਾਂਦਾ ਫਲਾਣਾ ਉਹਨਾਂ ਜ਼ਿਆਦਾ ਕਤਲੋ ਕਰ ਰੱਖੀ ਬੂਟਿਆਂ ਨੂੰ ਬਾਲੀ ਉਹ ਜਿੱਥੇ ਅਕਾਲਾ ਅੰਬ ਤੁਸੀਂ ਦੱਸਦੇ ਹੋ ਉੱਥੇ ਤੁਸੀਂ ਆਪਣੀ ਅੱਖਾਂ ਦੇ ਨਾਲ ਸਾਰੀ ਕਤਲੋ ਆਮ ਵੇਖੀ ਉਹ ਵਾਲੀ ਜਿਹੜੀ ਆਮ ਸੜਕਾਂ ਮੈਂ ਬੰਦੇ ਬੋਲਣ ਨਹੀਂ ਕਿ ਕਾਵਾਂ ਕੁੱਤਿਆਂ ਨਹੀਂ ਖਾਧੇ ਇੰਨਾ ਇੰਨੀ ਕਤਲੇ ਆਮ ਹੋਈ ਕਤਲਾਮ ਉਹਦਾ ਨਾਂ ਨਾਲੇ ਨਹੀਂ ਮਿਲਣਾ ਚੜ੍ਹਨ ਦਿੱਤੇ ਉਹ ਮੈਂ ਆਪਣੀ ਮੌਸਮ ਉਹਦੇ ਵਿੱਚ ਨੁਕਸਾਨ ਕੋਈ ਨਹੀਂ ਹੋਇਆ ਨਹਾਣ ਗੁਰਿਆਸਤ ਵਿੱਚ ਉਸ ਆਪਣਾ ਬੰਦਾ ਕੋਈ ਨਹੀਂ ਮਾਰਨ ਦਿੱਤਾ ਚੜ੍ਹੇ ਵੀ ਆਪਣਾ ਮਾਰਨ ਆਏ ਜਿਹੜੇ ਆ ਫਿਰ ਇੱਧਰ ਸਨ ਪਟਿਆਲੇ ਵਾਲੇ ਨੇ ਵਾਲੇ ਫੂਕੇ ਸਿੱਖ ਸੀ ਨਾ
ਅਜ਼ਾਨ ਹੋ ਲਵੇ। ਉੱਥੇ ਕੋਈ ਮਜ਼ਹਬੀ ਜਿਹੜੀ ਆਜ਼ਾਦੀ ਸੀ, ਮਜ਼ਹਬੀ ਆਜ਼ਾਦੀ ਸੀ, ਮਸਲਾ ਕਿ ਨਮਾਜ਼ ਨੂੰ ਪੜ੍ਹਨ ਦਾ ਰੋਕਦੇ ਤਾਂ ਨਹੀਂ ਸਨ? ਨਹੀਂ, ਉੱਥੇ ਕੋਈ ਨਹੀਂ ਸੀ। ਅੰਬ ਵਾਲੇ ਜ਼ਿਲ੍ਹਾ ਸੀ ਨਾ ਜਿਹੜਾ, ਹਾਂਜੀ, ਜਿੱਥੇ ਅੰਗਰੇਜ਼ਾਂ ਦਾ ਸੀ ਨਾ ਬਾਦਸ਼ਾਹੀ ਦਾ, ਦਿੱਲੀ ਤੋੜੀ ਇੱਧਰ, ਉੱਥੇ ਨਮਾਜ਼ 'ਤੇ ਨਹੀਂ ਸੀ ਰੋਕਦੇ, ਕੁਰਬਾਨੀਆਂ 'ਤੇ ਨਹੀਂ ਸੀ ਰੋਕਦੇ। ਆਹ ਰੋਕਦੇ ਸਨ ਜਿੱਥੇ ਸਿੱਖਾਂ ਦੀ ਬਾਦਸ਼ਾਹੀ ਸੀ, ਉਹ ਨਹੀਂ ਸੀ ਕੁਰਬਾਨੀਆਂ। ਇਹ ਜਿਹੜਾ ਕੰਮ ਹੋਇਆ ਵੇ ਵੰਡ ਵਾਲਾ, ਉੱਠ ਕੇ ਇੱਧਰ ਆਏ ਅਤੇ ਇੱਧਰ ਦੇ ਉੱਠ ਕੇ ਉੱਧਰ ਗਏ ਨੇ, ਇਹ ਕੰਮ ਚੰਗਾ ਹੋਇਆ ਤੁਹਾਡੀ ਨਜ਼ਰ 'ਚ? ਕੀ ਹੈ, ਸਹੀ ਹੋਇਆ? ਇਹ ਚਲੋ ਸਹੀ ਤਾਂ ਵੇਖੋ ਨਾ, ਆਪ ਆਪਣਾ ਥਾਂ ਹੁੰਦਾ ਹੈ। ਹਾਂਜੀ, ਘਰ ਬੈਠਿਆ ਹੋਵੇ ਨਾ ਉੱਧਰ ਦਾ ਬੜਾ ਹੁੰਦਾ ਹੈ। ਹਾਂ ਬਿਲਕੁਲ, ਵੇਖੋ ਨਾ ਇਹ ਬਣਾਇਆ ਸੀ ਬਾਬੇ ਨੇ ਦੀਨ ਵਾਸਤੇ। ਹਾਂ ਬਿਲਕੁਲ ਠੀਕ ਹੈ। ਹੈਂ, ਪਰ ਇਹਨਾਂ ਲੋਕਾਂ ਨਾਲ ਦੀਨ ਕੋਈ ਨਹੀਂ ਰਹਿ ਗਿਆ, ਬੰਦਾ ਚੰਗਾ ਇੱਥੇ ਕੋਈ ਨਹੀਂ ਰਹਿ ਗਿਆ। ਹੁਣ ਆ ਵੇਖਾਂ ਨਾ, ਦੁਨੀਆ ਭੁੱਖੀ ਮਰਦੀ ਹੈ ਪਈ। ਬਿਲਕੁਲ, ਐਦਾਂ ਬਾਦਸ਼ਾਹ ਸਮੀ ਨਹੀਂ ਵੇਖਿਆ ਸਾਰੀ ਹਾਥੀ 'ਚ ਜਿਹੜਾ ਇਹ ਆਇਆ ਹੈ। ਇਹਦਾ ਕੰਮ ਚੰਗਾ ਨਹੀਂ ਹੋਇਆ ਨਾ, ਤੁਸੀਂ ਇੰਨੀਆਂ ਕੁਰਬਾਨੀਆਂ ਦਿੱਤੀਆਂ, ਤੁਹਾਡੀਆਂ ਕੁਰਬਾਨੀਆਂ ਫਿਰ ਇਹਦਾ ਮਤਲਬ ਜ਼ਾਇਆ ਗਈਆਂ ਨੇ। ਬਿਲਕੁਲ, ਹਾਂ, ਦਿੱਤੀਆਂ ਤਾਂ ਇਸਲਾਮ ਵਾਸਤੇ ਸਨ, ਇੱਕ ਮੁਲਕ ਬਣਿਆ ਪਾਕਿਸਤਾਨ ਜਿਹੜਾ ਲਾ ਇਲਾਹ ਮੁਹੰਮਦ ਕਲਮਾ, ਪਰ ਉਹਦੀ ਬੁਨਿਆਦ 'ਤੇ ਬਣਿਆ। ਉੱਥੇ ਸਾਨੂੰ ਮਜ਼ਹਬੀ ਆਜ਼ਾਦੀ ਵੀ ਹੋਵੇਗੀ, ਉੱਥੇ ਜਾ ਕੇ ਨਮਾਜ਼ ਵੀ ਖੁੱਲ੍ਹ ਕੇ ਪੜਾਂਗੇ, ਉੱਥੇ ਜਨਾਬ ਰੋਜ਼ੇ ਵੀ ਰੱਖਾਂਗੇ, ਉੱਥੇ ਕੁਰਬਾਨੀਆਂ ਵੀ ਖੁੱਲ੍ਹ ਕੇ ਕਰਾਂਗੇ, ਲੇਕਿਨ ਉੱਥੋਂ ਨਾਲੋਂ ਇੱਥੇ ਹਾਲਾਤ ਬਦਤਰ ਹੋ ਗਏ ਨੇ। ਇਹੀ ਤੁਹਾਡਾ ਕਹਿਣ ਦਾ ਮਕਸਦ ਹੈ ਨਾ? ਮੈਨੂੰ ਇਹ ਦੱਸੋ ਵੀ ਅਦਲ ਬਾਦਸ਼ਾਹ ਹੋਇਆ। ਅੱਛਾ, ਉਹਨੇ ਅਦਲ ਕਰਦਾ ਸੀ, ਹੁਣ ਅਦਲ ਹੈ ਨਹੀਂ ਹੈ? ਉੱਥੇ ਅਦਲ ਬਾਦਸ਼ਾਹ ਨਾਲ ਘੱਟ ਕੇ ਆ ਗਈ ਬਾਰੀ, ਉੱਥੇ ਉਹਦੇ ਅਦਲ ਬਾਦਸ਼ਾਹ ਦਾ ਜਨਾਨੀ ਨੇ ਤੀਰ ਚਲਾਇਆ, ਤੀਰ ਚੱਲਿਆ ਅਤੇ ਉਹ ਧੋਬੀ ਨੂੰ ਜਾ ਲੱਗਾ। ਸਹੀ ਹੈ, ਧੋਬਣ ਨਾਲ ਲੈ ਕੇ ਆ ਗਈ ਅਦਲ ਬਾਦਸ਼ਾਹ ਕੋਲ। ਅੱਜ ਤੀਰ ਭਰਦਾ ਹੈ ਅਤੇ ਮੇਰਾ ਬੰਦਾ ਮਰ ਗਿਆ, ਹੋ ਸਕਦਾ। ਅੱਛਾ, ਕਹਿੰਦਾ ਲੋਕ ਆਖਣ ਲੱਗੇ ਵੀ ਅਗਲ ਕਿਵੇਂ ਹੋਵੇਗਾ, ਹੁਣ ਦੇਖੀਏ ਘਰ 'ਤੇ ਆਈ ਆ। ਉਹਨੇ ਆਖਿਆ ਠੀਕ ਆ, ਉਹ ਬਾਈ ਨੂੰ ਆਖਣ ਲੱਗਾ ਲਾਠ ਮੈਂ ਡੰਗ ਨੂੰ ਤੇਰਾ ਫੈਸਲਾ ਹੋ ਜਾਵੇ ਮਾਈ। ਸਹੀ ਹੈ, ਆਇਆ ਆ ਕੇ ਬੈਠਿਆ, ਉਹਨੂੰ ਤਲਵਾਰ ਲੈ ਆਇਆ, ਲੈ ਮਾਈ ਤੇਰਾ ਬੰਦਾ ਮੇਰੀ ਜਨਾਨੀ ਨੇ ਮਾਰ ਦਿੱਤਾ, ਉਹਦਾ ਬੰਦਾ ਤੂੰ ਮੈਨੂੰ ਮਾਰ ਦੇ। ਹਾਂ ਸਹੀ ਹੈ, ਲੋਕ ਆਖਣ ਲੱਗੇ ਵੀ ਅਦਲ ਹੋ ਗਿਆ ਬਾਤ। ਬੜੀ ਗੱਲ ਹੈ, ਹੁਣ ਤਾਂ ਬਾਦਸ਼ਾਹ ਖਾਨ ਦੇ ਬਣੇ ਹੋਏ ਨੇ, ਕੁੱਤੇ ਬਣੇ ਹੋਏ ਨੇ, ਬਾਦਸ਼ਾਹ ਕਿਹੜਾ ਹੈ ਹੁਣ? ਕੋਈ ਇਨਸਾਫ ਹੈ? ਬਿਲਕੁਲ, ਉੱਥੇ ਤੁਸੀਂ ਫਿਰ ਇੰਡੀਆ ਜਦੋਂ ਰਹਿੰਦੇ ਸੋ, ਕਹਿੰਦੇ ਹਾਲਾਤ ਸਨ ਆਪਸ ਦੇ ਵਿੱਚ ਲੋਕਾਂ ਦਾ ਰਹਿਣ ਸਹਿਣ ਕਹਿੰਦਾ ਸੀ? ਬਈ ਲਾਈਨ ਜਾਣ ਪਿਆਰ ਵਾਲਾ ਬਣਨਾ ਸੀ। ਅੱਛਾ, ਬੰਦੇ ਨੂੰ ਬੰਦਾ ਯਾਰ ਸਮਝਦੇ ਸਨ, ਧੀ ਭੈਣ ਨੂੰ ਭੈਣ ਸਮਝਦੇ ਸਨ, ਉਹ ਕੋਈ ਨਹੀਂ ਰਹਿ ਗਿਆ। ਉਹ ਭਾਵੇਂ ਮੁਸਲਮਾਨਾਂ ਦੀ ਧੀ ਹੋਵੇ ਤੇ ਭਾਵੇਂ ਸਿੱਖਾਂ ਹਿੰਦੂਆਂ ਦੀ ਹੋਵੇ, ਧੀ ਸਮਝਦੇ ਸਨ, ਧੀ ਸਮਝਦੇ ਸਨ। ਬਿੰਦੇ ਰਸੂਲੇ ਪਾਕ ਨੇ ਹਜ਼ਰਤ ਉਮਰ ਖਿਤਾਬ ਨੇ ਲੈ ਆਉਂਦੀ ਜਾਂਗੇ 'ਚ ਇੱਕ ਧੀ ਕਿਸੇ ਦੀ, ਉਹਨੂੰ ਆਖਣ ਲੱਗਾ ਮੈਂ ਹਾਂ ਜਾਂਗੇ 'ਚ ਜਿੱਤ ਕੇ ਲਿਆਉਂਦੀ ਉਮਰ, ਆਖਣ ਲੱਗਾ ਨਾ, ਆਪਣੇ ਰਸੂਲੇ ਕਹਿਣ ਲੱਗੇ ਧੀਆਂ ਸਭ ਦੀ ਧੀਆਂ ਹੁੰਦੀਆਂ ਨੇ। ਬਿਲਕੁਲ ਠੀਕ, ਇਹਨੂੰ ਦਸ ਬੰਦੇ ਇਕੱਲੇ ਨਾਲ ਜਾ ਪੁੱਛੀਏ ਤੂੰ ਇੱਥੇ ਰਹਿਣਾ ਇੱਥੇ ਰਹੋ, ਜੇ ਜਾਣਾ ਤਾਂ ਤੈਨੂੰ ਛੱਡ ਆਉਂਦੇ ਆ। ਦਸ ਸਾਬੀ ਇਕੱਲੇ ਛੱਡ ਕੇ ਆਏ ਅਤੇ ਉਹ ਆਖਣ ਲੱਗੇ ਭਰਾ ਦੇ ਜੋਸ਼ ਆਇਆ ਬੜਾ, ਉਹ ਭਾਈ ਉਹ ਕੋਈ ਨਾ ਬੋਲੀ ਇਹਨੂੰ, ਮੈਂ ਜਾਂ ਮੇਰੀ ਖਿਦਮ ਕਰਕੇ ਬਾਪ ਨੇ ਵੀ ਨਹੀਂ ਕਰੀ ਦੇਣੀ ਮੈਨੂੰ। ਬਿਲਕੁਲ ਸਹੀ ਗੱਲ, ਉਹ ਵਕਤ ਚੰਗੇ ਸਨ। ਹਾਂ, ਧੀਆਂ ਤਾਂ ਧੀਆਂ ਹੀ ਹੁੰਦੀਆਂ ਨੇ। ਹਾਂ ਬਿਲਕੁਲ ਠੀਕ ਹੋ ਗਿਆ। ਉੱਥੋਂ ਸਾਰੇ ਵਲੀ ਬਣ ਕੇ ਉੱਧਰ ਮਾਏ ਆ, ਆਸ਼ਕ ਦਾ ਸੀ ਇਹ, 20 ਆਸ਼ਕ ਬਣੇ ਆ। ਸਹੀ ਹੈ।
ठीक हो गया। बड़ी मेहरबानी बाबा जी थोड़ी, बहुत शुक्रिया।